ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ
ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਨਹੀਂ ਦਿੰਦੇ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ।
ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ।
ਹੁਣ ਨਾ ਤਾਂ ਅਸੀਂ ਐਡੀ ਦੂਰ ਮਗਰ ਨਾ ਅਸੀਂ ਐਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ
ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈ ਗਏ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈ ਗਏ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈ ਗਏ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ
ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਹਾਂ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਔਖਾ। ਜੀ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਹਾਂ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਬੜੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ
ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ
ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਹਾਂ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ
ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ।
ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ
ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ, ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ, ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ, ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ, ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ, ਨਹੀਂ ਦਿੰਦੇ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ, ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ, ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਆਹ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਔਖਾ। ਜੀ। ਅੱਛਾ ਨਹੀਂ ਦਿੰਦੇ, ਨਹੀਂ ਅੱਛਾ ਦਿੰਦੇ। ਅੱਛਾ ਹਾਂ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਨਹੀਂ ਦਿੰਦੇ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ,
ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ
ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ
ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ
ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਗਈ ਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਗਈ ਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਗਈ ਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਆਹ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਜੀ। ਧੋਖਾ ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ
ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ
ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਵੇ ਫਤਿਹ ਵਾਹਿਗੁਰੂ ਜੀ ਕੀ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਹਾਂ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਵੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਵੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਵੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ
ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਵੀ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ।
ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ।
ਹੁਣ ਨਾ ਤਾਂ ਅਸੀਂ ਐਡੀ ਦੂਰ ਮਗਰ ਨਾ ਅਸੀਂ ਐਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਮਖਤਾ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਛ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ ਹੁਣ ਨਾ ਤਾਂ ਅਸੀਂ ਐਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਮਖਤਾ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਮਖਤਾ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਛ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਮਖਤਾ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ ਅੱਛਾ ਨਹੀਂ ਦਿੰਦੇ
ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ
ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ, ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ, ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ, ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਆਹ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਔਖਾ। ਜੀ। ਅੱਛਾ ਨਹੀਂ ਦਿੰਦੇ, ਨਹੀਂ ਅੱਛਾ ਦਿੰਦੇ। ਅੱਛਾ ਹਾਂ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ, ਨਹੀਂ ਦਿੰਦੇ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ, ਨਹੀਂ ਦਿੰਦੇ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ,
ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ
ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ
ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ।
ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਬੜੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ।
ਹੁਣ ਨਾ ਤਾਂ ਅਸੀਂ ਐਡੀ ਦੂਰ ਮਗਰ ਨਾ ਅਸੀਂ ਐਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਵੇ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਛ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਵੇ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਛ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਵੇ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਛ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਵੇ ਫਤਿਹ ਪਤਾ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਨਾ ਕੀ ਹਾਲ ਚਾਲ ਨੇ
ਹਾਲ ਮਾਤਾ ਕਾਹਦਾ ਹੁਣ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਅੱਛਾ ਨਹੀਂ ਦਿੰਦੇ। ਅੱਛਾ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਹੁਣ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਹੁਣ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਹੁਣ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ
ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ
ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਆਹ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ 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 ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ, ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ
ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ
ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਹਾਂ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਹਾਂ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ। ਨਹੀਂ ਦਿੰਦੇ। ਅੱਛਾ। ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ। ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ। ਹਾਂ। ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ। ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ ਹੈ ਖਾਲਸਾ ਤੇ ਫਤਿਹ ਮਕਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ
ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ, ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਦੇ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ।
ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਖਾਲਸਾ ਤੇ ਫਤਿਹ ਮਖਤਾ। ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ ਕੋਈ ਕੁਛ ਨਹੀਂ ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤੇ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ ਕੋਈ ਦਿਨ ਕੁਝ ਹੋ ਹੀ ਗਿਆ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾਗੇ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ
ਨਾ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਦੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਦੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਦੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ ਹੈ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ ਹੈ। ਖਾਲਸਾ ਦੇ ਫਤਿਹ ਮਖਤਾ ਫਤਿਹ ਪੁੱਤ ਕੀ ਹਾਲ ਚਾਲ ਨੇ ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ
ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈ ਗਏ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈ ਗਏ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈ ਗਏ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ,
ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ
ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਅੱਛਾ ਬਹੁਤ ਮੰਦਾ। ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਅੱਛਾ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ। ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ। ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਬਹੁਤ ਔਖਾ। ਅੱਛਾ ਨਹੀਂ ਦਿੰਦੇ, ਨਹੀਂ ਦਿੰਦੇ। ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ ਤੇ ਬਹੁਤ ਮੰਦਾ। ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਹਾਂ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਜੀ। ਔਖਾ। ਅੱਛਾ ਨਹੀਂ ਦਿੰਦੇ, ਨਹੀਂ ਅੱਛਾ ਦਿੰਦੇ। ਅੱਛਾ ਹਾਂ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਵੱਡਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ?
ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਅੱਛਾ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ, ਅੱਛਾ ਦਿੰਦੇ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2-2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਬਹੁਤ ਔਖਾ। ਨਹੀਂ ਦਿੰਦੇ
ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹਾਂ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਹੈਂ ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ
ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਆ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ। ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ। ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ। ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨੀ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਲ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ?
ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਨਾ ਦਵਾਈ ਦਿੰਦੇ ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤੇ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਛ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮਤਲਬ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ। ਇਹਨਾਂ ਹੀ ਵਿਖਾਉਣਾ ਹੋਣਾ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ। ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਚੋਂ। ਅੱਛਾ ਠੀਕ ਹੈ ਪੁੱਤ ਤੂੰ ਸੁਣਾ ਮੈਂ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ ਮੇਰੀ ਧੜਕਣ ਵੱਧਦੀ ਏ, ਮਤਲਬ 2-3 ਵਾਰ ਬਲੱਡ ਵਧਿਆ ਏ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਤੇ ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ
ਕੋਈ ਦਵਾਈ ਦੂਈ ਨਹੀਂ ਆਹ ਦਿੰਦੇ, ਤੇ ਕੋਈ ਦਵਾਈ ਕੁਛ ਨਹੀਂ ਬੂਟੀ ਨਹੀਂ ਦਿੰਦੇ, ਬਹੁਤ ਦਿੰਦੇ ਜੀ। ਔਖਾ। ਅੱਛਾ ਨਹੀਂ ਦਿੰਦੇ, ਅੱਛਾ ਨਹੀਂ ਦਿੰਦੇ। ਅੱਛਾ ਹਾਂ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਹਾਂ ਹਾਂ ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਅੱਛਾ ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ, ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ, ਇਹ ਜੇਲ੍ਹ ਦਾ ਸਟਾਫ, ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪੈਗੇ। ਹੁਣ ਨਾ ਤਾਂ ਅਸੀਂ ਏਡੀ ਦੂਰ ਮਗਰ ਜਾਣ ਜੋਗੇ ਵੀ ਜਿਹੜੇ ਜਾ ਕੇ ਕੋਈ ਦਵਾਈਆਂ ਗੋਲੀਆਂ ਜਾਂ ਕੋਈ ਡਾਕਟਰ ਨੂੰ ਵਿਖਾਈਏ, ਇਹਨਾਂ ਹੀ ਵਿਖਾਉਣਾ ਹੁਣ ਵੀ ਇਹਨਾਂ ਨੂੰ ਵਿਖਾਉਣਾ। ਖਾਲਸਾ ਫਤਿਹ। ਪੁੱਤ ਕੀ ਹਾਲ ਚਾਲ ਨੇ? ਵਧੀਆ, ਮੈਂ ਮੰਤਰੀ ਬਾਜੇ ਕੇ ਬੋਲਣਾ ਡਿਬਰੂਗੜ੍ਹ ਜੇਲ੍ਹ ਤੋਂ। ਅੱਛਾ ਠੀਕ ਹੈ ਪੁੱਤ, ਤੂੰ ਸੁਣਾ ਨਾ ਕੀ ਹਾਲ ਚਾਲ ਨੇ? ਹਾਲ ਮਾਤਾ ਕਾਹਦਾ ਮੈਂ ਤੈਨੂੰ ਕੀ ਦੱਸਾਂ ਕਿ ਮੈਂ ਨਾ ਇੱਥੇ ਮੇਰੇ ਉਹ ਕਿੰਨੇ ਦਿਨ ਹੋ ਗਏ ਨੇ, ਮੇਰੀ ਧੜਕਣ ਵੱਧਦੀ ਹੈ, ਮਤਲਬ 2-3 ਵਾਰ ਬਲੱਡ ਵਧਿਆ ਹੈ। ਅੱਛਾ ਕੋਈ ਮੈਨੂੰ ਇਹਨਾਂ ਦਵਾਈ ਨਹੀਂ ਦਿੱਤੀ, ਕੋਈ ਕੁਛ ਨਹੀਂ, ਬਸ ਲਾਰੇ ਲੁੱਪੇ ਲਾਈ ਜਾਂਦੇ ਆ। ਬਹੁਤ ਮੰਦਾ ਉਂਝ ਮਤਲਬ ਉਵੇਂ ਮਹਾਰਾਜ ਦੀ ਕਿਰਪਾ ਨਾਲ, ਕਿਰਪਾ ਹੈ ਗੁਰੂ ਦੇ ਭਾਣੇ ਨਾਲ, ਬਾਕੀ ਇਹਨਾਂ ਨੇ ਕੋਈ ਦਵਾਈ ਦੂਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਅੱਛਾ ਨਹੀਂ ਦਿੰਦੇ, ਨਾ ਦਵਾਈ ਦਿੰਦੇ, ਨਾ ਕੋਈ ਜੇ ਕਿਸੇ ਦੀ ਰਿਪੋਰਟ ਕਰ ਵੀ ਲੈਂਦੇ ਤੇ 2 ਮਹੀਨੇ ਦਿੰਦੇ ਨਹੀਂ। ਅੱਛਾ ਆ ਤਾਂ ਏਡੀ ਦੂਰ ਜਾ ਸੱਟਿਆ ਨੇ ਤਾਂ ਚਲ ਦਵਾਈ ਬੂਟੀ ਤੇ ਦੇਣ, ਹੁਣ ਹੱਕ ਦਵਾਈ ਬੂਟੀ ਦੇਣ ਦਾ ਤਾਂ ਹੈਗਾ ਨਾ। ਹਾਂ, ਤੇ ਮੈਂ ਤਾਂ ਤੈਨੂੰ ਦੱਸਿਆ ਕਿ ਜੇ ਕੱਲ ਨੂੰ ਕੋਈ ਗੱਲ ਬਣ ਗਈ, ਕੋਈ ਦਿਨ ਕੁਝ ਹੋ ਹੀ ਗਿਆ,
ਭਗਵੰਤ ਮਾਨ ਜਿਹੜਾ ਇਹਦਾ ਨਾਂ ਤੇ ਜਿਹੜੀ ਸ਼ਾਮ ਸਰਕਾਰ ਇਹਦੇ ਜਿੰਨਾ ਇੱਥੋਂ ਦਾ ਮੰਨ ਲਓ ਡਿਬਰੂਗੜ੍ਹ ਦਾ ਸਟਾਫ ਇਹ ਜੇਲ੍ਹ ਦਾ ਸਟਾਫ ਇਹਨਾਂ ਸਾਰਿਆਂ ਦਾ ਨਾਂ ਲਾਉਣਾ ਜੀ। ਹਾਂਜੀ ਠੀਕ ਆ ਤੇ ਆਪੇ ਇਹੋ ਜ਼ਿੰਮੇਵਾਰ ਨੇ ਪੁੱਤ, ਹੋਰ ਇਹੋ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਏਡੀ ਦੂਰ ਜਾ ਸੱਟਿਆ ਤੇ ਹੁਣ ਵੀ ਫਿਰ ਦੇਖਭਾਲ ਵੀ ਨਹੀਂ ਕਰਦੇ ਪਏ ਗੇ। ਹੁਣ ਨਾ ਤਾਂ ਅਸੀਂ